यहाँ पर मोहल्लेदार भी हमारे साथ मौजूद हैं और फैमिली का कहना है कि वो चार पांच लोग मोटरसाइकिल पे पूरे मोहल्ले में फायरिंग करते आए और उसके बाद यहाँ पर भी उन्होंने फायर किए जो गेट से सीधा उनकी दीवार पर भी आके लगा और उसके बाद वो अंदर आ गए और अंदर आने के बाद जब उन्होंने फायर किया तो जो उस लड़के की भाभी थी उसके फायर लगा जिसके साथ उनकी लड़ाई और चपकलश चल रही थी। क्या देखा आपने, की वे कहते मतलब नाल दी गली से खड़े से दो गलियां ने नाल दी गली से खड़े से ते पांच बंदे ते दो औरतां लगियां दी सी ते असी एक औरत जेड़ी बंदा मरन वाला है ना उंदी वालदा नु असी रोकया भी है के लड़ाई ना करो दफा मारो पर जे हो गया ठीक हो गया ते दफा मारो उमे सानू ने इको गल कही कहंदे अज जा मारना जा मरना है उंदी वालदा ने अच्छा ठीक है असी पिछे हो गए हैं असी क्या भी इन्हू करन दे जो कर दे उन्हां को असला हैगा असी पिछे हो गए इतने ठीक दस पांच को दो मिनट गुजरे दो मिनटों बाद देखो पता लगा जो कुड़ी मर गई असी आते कुड़ी अंदरों कर ली फिर आते मोटरसाइकिल से पाने की कोशिश की मोटरसाइकिल से फिर नहीं पी रिश्का मंगवाया उस तो बाद असी हॉस्पिटल लै गए इन्होंने जवाब देते उन्होंने जनरल रैफर कर दी जनरल के जाते 10 बजे जाते मतलब जाति की वालदा ने भी अल खाला तो फायरिंग वगैरह मोहल्ले पूरी फायरिंग की सारे राह करते हैं फायरिंग उन्होंने करैक्टर कैसा है मतलब पहले भी लड़ाई लड़ूगी जो मुंडा है इन तो करैक्टर बहुत यानी कि खराब से अक्सर असले फिर अक्सर ही महल के दो तीन दफा पुलिस को FIR भी दो तीन दफा गई हाँ कोई रोकने वाला नहीं कोई भी नहीं रोकने वाला कोई भी नहीं रोकता वालद तो सगो एडा वालद बाहर रहिंदा सी उदो आया होया वालद तो सगो यानी कि वालद तो सगो वालदा तो खुद कह रही सी कि इहनू मारो वालदा तो नाल कह रही मतलब कि जिहड़े वालद भी कह रहे वालदा भी कह रही वालद इससे पहले इहनां छोटी मोटी लड़ाई मोहल्ले दे विच अक्सर हो जांदी है नाल तो उहनां दे घर हैगे ने मतलब अक्सर लड़ाई हो जांदी बच्चिआं दी किसे टाइम भी हो जांदी ते उहंदे अक्सर भी किसे नाल भी मूंह मारी हुंदी सी ते उह करो फौरी नाल पिस्टल कढ लिआंदा सी तुसीं वी इत्थे रहिंदे मार दो बकार ने बकास अंदर वड़ के बकार ने फायर मारिया लड़ाई लड़ूई होंदी रही सुलह उन्होंने हो गई सी इन्होंने कोई भी नहीं तो उन्हें वादा किया ज्यादती की ज्यादती पिंड पहले भी बर्दाश्त करते रहे हाँ जी बर्दाश्त करते रहे अगे भी होंगे काली दियाँ जी बकार दियाँ FIR आईया ने चोरी दियाँ लड़ाइया झगड़िया दियाँ उनकी नैट से देख लैन जी उन्हें हथियार उनके कोल ने यार रैफल उनके कोल है मतलब नैट से नुमाइश भी कर हाँ जी नुमाइश होंगी साढ़े फोटो ने नैट के चेक कर लैन सही तुम भी हाँ जी बस जी अगे इन्हों की लड़ाई हुई सी सुलह करा दी सी ये दोबारा फिर ओही इन्होंने दोबारा फिर लड़ाई की है तो बच्ची ने फायर मार दे पूरे महल के इन्होंने यानी कि फायर किए लोग आपके घर च वड़ गए है डरते भी कि सानू ना वज जाए उन्होंने अंदर आते यानी कि नौ नूमा मैं नौ नू मारिया फायर नहीं कोई पुछन आला नहीं है टाइम वालदा तो नाल सी वालदा ने तो हलाशेरियां दी सी इन्हों भी तु मारो गोली देख लाँगे निबल लाँगे इन्हों तेलिया सारे मार दो सारे जाने आए सानू असी इत्थे खड़े सी वैसे ते वो आए ने सारे फायरिंग करदे करदे इत्थे आ गए मुंडा इत्थे खड़ा ही वो भज के अंदर वड़ गया ते वड़दे नाल ही ते उतरों दी परचाई निकल आई मुंडे दी ते मुंडा अगां उत्ते आ गया ते पहला फायर मारिया उन्नी वजा दूसरा मारिया इत्थे द्वार ना उत्ते वजा ते तीसरा फायर उन्हें कुड़ी नु अंदर मार के मार के गए मारन मुंडे नु आए सी मगर इन्ना क्यों लगे ये नहीं सारा सानू पता सानू इन्ना पता ही कि मारन आए फायर नु न
ਮੁੰਡੇ ਨਾਲ ਅੱਗੇ ਲੜਾਈ ਹੋਈ ਸੀਗੀ ਇਹਨਾਂ ਦੀ, ਯਾਨੀ ਕਿ ਛੋਟੀਆਂ ਗੱਲਾਂ ਤੋਂ ਇਕੱਠੇ ਕੰਮ ਕਰਦੇ ਸੀਗੇ, ਕੋਈ ਆਪਸ ਮੈਂ ਕੋਈ ਪੈਸਿਆਂ ਪੂਸਿਆਂ ਦਾ ਰੌਲੇ ਤੋਂ ਲੜਾਈ ਹੋਈ ਹੈ ਮਾੜੀ ਮੋਟੀ ਤੇ ਉਹਦੇ ਤੋਂ ਫਿਰ ਦੁਸ਼ਮਣੀਆਂ। ਪਹਿਲੇ ਦੋਸਤ ਬਣੇ, ਪਹਿਲੇ ਦੋਸਤ ਹੋਤੇ ਹੈ ਫਿਰ ਦੁਸ਼ਮਣੀ ਹੋਤੀ ਹੈ। ਐਸਾ ਕਿਉਂ ਹੋਤਾ ਹੈ? ਐਸਾ ਇਸ ਲਈ ਹੋਤਾ ਹੈ ਕਿ ਹਮਾਰਾ ਕੋਈ ਕਾਨੂੰਨ ਨਹੀਂ ਹੈ, ਡਰ ਨਹੀਂ, ਡਰ ਕਿਸੇ ਚੀਜ਼ ਕਾ ਨਹੀਂ ਹੈ। ਕੋਈ ਕਾਨੂੰਨ ਹੋ ਤੋ ਫਿਰ ਇਹ ਬਾਤ ਨਾ ਹੋ। ਇਹ ਦੋ ਤਿੰਨ ਲੜਕੇ ਜੋ ਹੈ ਜਿਨਕਾ ਨਾਮ ਲੈ ਰਹੇ ਜਿਨ੍ਹਾਂ ਨੇ ਇਹ ਹਰਕਤ ਕੀ ਹੈ, ਇਨਕੀ ਰਿਪੋਰਟ ਕੈਸੀ ਹੈ? ਇਨਕੀ ਰਿਪੋਰਟ ਖਰਾਬ ਹੈ। ਇਹ ਹਰ ਵਕਤ ਫਾਇਰਿੰਗ, ਹਰ ਵਕਤ ਅਸਲਾ ਆਪਣੇ ਪਾਸ ਰੱਖਦੇ ਹੈ, ਕਿਉਂ ਰੱਖਦੇ ਹੈ? ਇਹਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਪਹਿਲੇ ਕਦੇ ਕੰਪਲੇਂਟ ਨਹੀਂ ਕੀ ਕਿਸੇ ਨੇ? ਕੋਈ ਬੜਾ ਬੀਚ ਵਿੱਚ ਨਹੀਂ ਬੈਠਾ? ਨਹੀਂ, ਉਹ ਆਪ ਉਸਕਾ ਉਨਕਾ ਵਰਦ ਹੈ, ਉਹ ਬਾਹਰ ਚਲਾ ਜਾਂਦਾ ਹੈ ਪੈਸੇ ਦੇ ਕੇ ਸ਼ਾਵਾ ਬਈ, ਵਾਧੂ ਪੈਸੇ ਜਿੰਨੇ ਮਰਜ਼ੀ ਤੁਸੀਂ ਖਰਚ ਕਰੋ, ਕੋਈ ਮਸਲਾ ਨਹੀਂ, ਅਸੀਂ ਨਿਬੜ ਲਾਂਗੇ ਲੋਕਾਂ ਨੂੰ, ਅਸੀਂ ਸੁਲਾ ਵੀ ਲਾਂ ਤੁਹਾਨੂੰ, ਅਸੀਂ ਪੈਸੇ ਨਾਲ ਤੋਲ ਦਿਆਂਗੇ। ਇਹ ਬਾਤ ਹੈ, ਹਾਂਜੀ। ਗਾਂਵ ਵਾਲੇ ਨੇ ਕਦੇ ਕੰਪਲੇਂਟ ਮੇਰੀ ਕੀ? ਥਾਣਾ ਇਹ ਪਾਸ ਹੀ ਹੈ, ਉਸੇ ਵੀ ਨਹੀਂ ਬਤਾਇਆ ਕਿ ਫਾਇਰਿੰਗ ਹੋਤੀ ਹੈ। ਥਾਣਾ ਖੁਦ ਪਤਾ ਹੈ, ਥਾਣੇ ਵਾਲੋਂ ਕੋ, ਥਾਣੇ ਵਾਲੇ ਜਬ ਪੈਸੇ ਲੈ ਲੇਤੇ ਹੈ ਤੋ ਫਿਰ ਵੋ ਨਹੀਂ ਆਤੇ। ਤੋ ਇਹ ਜ਼ਿਆਦਤੀ ਹੋਈ ਹੈ ਇਨਕੇ ਸਾਥ? ਹਾਂ ਬਿਲਕੁਲ ਜ਼ਿਆਦਤੀ ਹੋਈ ਹੈ, ਇਨਸਾਫ ਘੱਟ ਸਾਫ਼ ਹੋਣਾ ਚਾਹੀਏ, ਜਿਨਕਾ ਹੱਕ ਉਨਕੋ ਮਿਲਣਾ ਚਾਹੀਏ, ਜਿਨਕੀ ਸਜ਼ਾ ਮਿਲਣੀ ਚਾਹੀਏ ਉਨਕੋ ਸਜ਼ਾ ਹੋਣੀ ਚਾਹੀਏ। ਇਨਸਾਫ਼ ਮਿਲਣਾ ਚਾਹੀਏ, ਬਿਲਕੁਲ ਇਨਸਾਫ਼ ਮਿਲਣਾ ਚਾਹੀਏ। ਵਾਲਦ ਸਾਹਿਬ ਦਾ ਨਸੰਸੀ ਪਿਸਤੌਲ ਹੈ, ਵਾਲਦ ਸਾਹਿਬ ਆਪ ਖੁਦ ਦਿੰਦੇ ਨੇ, ਅਤੇ ਫੈਰੰਗੋਬਾਦ ਦੇ ਵਾਲਦ ਸਾਹਿਬ ਦੇ ਨਾਲ ਪਿਸਟਲ ਦੇ ਨਾਲ ਨਸੰਸੀ ਦੇ ਨਾਲ ਇੱਕ ਉਹਨਾਂ ਕੋਲ ਹਥਿਆਰ, ਉਹਨਾਂ ਕੋਲ ਫੇਸਬੁੱਕ 'ਤੇ ਯਾਰ ਰਾਈਫਲ ਉਹਨਾਂ ਦੀ ਬਾਰ ਬਾਰ ਪੇਸ਼ ਕਰਦੇ ਨੇ ਫੇਸਬੁੱਕ 'ਤੇ, ਦਿਖਾਉਂਦੇ ਨੇ ਇਹ ਸਾਡੇ ਕੋਲ ਹੈਗੇ ਨੇ, ਅਸੀਂ ਅਫਰਾ ਤਫਰੀ ਮਚਾ ਦਿੰਦੇ ਜੋ ਚਾਹੇ ਮੈਂ ਅਸੀਂ ਕਰ ਸਕਦੇ ਹਾਂ। ਵਾਲਦ ਸਾਹਿਬ ਉਹਨਾਂ ਦਾ ਜੀ ਇਹ 10 ਲਾਵਾਂ ਦੇ ਅਤੇ ਅਸੀਂ 40 ਲਾਵਾਂ ਦੇ, ਇਹ ਗੱਲ ਉਹ ਅਜੇ ਵੀ ਇਹ ਗੱਲ ਹੀ ਕਰ ਰਿਹਾ, ਕੋਈ ਮੁਲਾਜ਼ਮ ਨਹੀਂ, ਕੋਈ ਤਸ਼ਵੀਸ਼ੀ ਕਿਹੜਾ, ਉਹ ਵੀ ਕੋਈ ਗੱਲ ਨਹੀਂ ਸੁਣ ਰਹੇ ਨਾ। ਤਫਤੀਸ਼ੀ ਵੀ ਕੋਈ ਬਾਤ ਨਹੀਂ? ਨਹੀਂ ਕੋਈ ਬਾਤ ਨਹੀਂ, ਉਹਨੇ ਪੈਸੇ ਖਾ ਲੈਣੇ ਜੀ, ਪਤਾ ਨਹੀਂ ਕੀ ਵਜ੍ਹਾ ਹੈ, ਉਹਨਾਂ ਦੀ ਕੋਈ ਬਾਤ ਹੀ ਨਹੀਂ ਸੁਣ ਰਹੇ। ਆਹਦਾ ਜੀ ਉਹ ਕਾਲੀ ਕਿਹੜਾ, ਉਹ ਇਕੱਲਾ ਹੀ ਹੈ, ਦੂਸਰੇ ਬੰਦੇ ਨਹੀਂ ਆਇਆ ਇਹਨੇ ਨਾਲ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਮੌਕੇ 'ਤੇ ਬੰਦੇ ਮੌਜੂਦ ਨੇ, ਉਹ ਚਾਰੇ ਪੂਰਾ ਪਿੰਡ ਗਵਾਹ ਹੈ ਕਿ ਉਹ ਨਾਲ ਨੇ ਸਾਰੇ ਜਾਣੇ, ਉਹ ਇਕੱਠੇ ਹੀ ਆਏ, ਉਹ ਇਕੱਠੇ ਆਣ ਕੇ ਸਾਰਿਆਂ ਨੂੰ ਇੱਥੇ ਮਾਰ ਕੁੱਟ ਕੇ ਫਿਰ ਗਏ, ਅਤੇ ਫਾਇਰਿੰਗ ਵੀ ਕਰਕੇ ਗਏ, ਲੱਤਾਂ ਵੀ ਮਾਰ ਕੇ ਗਏ, ਫਿਰ ਬਕਾਇਦਾ ਗਾਲਾਂ ਵੀ ਗੰਦੀਆਂ ਧੀਆਂ ਭੈਣਾਂ ਦੀਆਂ ਕੱਢਦੇ ਨੇ ਮੁਹੱਲੇ ਵਾਲੇ, ਮੁਹੱਲੇ ਵਾਲੇ ਕਹਿੰਦੇ ਗਾਲਾਂ ਨਾ ਕੱਢੋ ਤੁਹਾਡੀ ਮਿਹਰਬਾਨੀ, ਚਲੋ ਠੀਕ ਹੈ ਉਹਨਾਂ ਦੀ ਕੁੜੀ ਮਾਰ ਗਈ ਤੁਸੀਂ ਚਲੇ ਜਾਓ, ਕਹਿੰਦੇ ਨਹੀਂ ਇਹ ਡਰਾਮਾ ਹੈ, ਜਦੋਂ ਉਹਨਾਂ ਨੇ ਮੌਕੇ 'ਤੇ ਵੇਖ ਲਿਆ ਇਹ ਕੰਮ ਕਿ ਕੁੜੀ ਮਾਰ ਗਈ, ਉਸ ਟਾਈਮ ਉਹ ਸਾਰੇ ਜਾਣੇ ਮੋਟਰਸਾਈਕਲ 'ਤੇ ਭੱਜ ਗਏ ਨੇ, ਤਾਲੇ ਲਾ ਗਏ ਨੇ ਆਪਦੇ ਘਰਾਂ ਨੂੰ, ਅਤੇ ਉਸ ਟਾਈਮ ਸਾਰੇ ਭੱਜ ਗਏ ਨੇ। ਯਹਾਂ ਪਰ ਮੁਹੱਲੇਦਾਰੋਂ ਕਾ ਸ਼ਿਕਵਾ ਔਰ ਉਨਕੀ ਸ਼ਿਕਾਇਤ ਵੀ ਜੋ ਹੈ ਵੋ ਚੱਲ ਰਹੀ ਹੈ। ਅਫਜ਼ਲ ਹਮਾਰੇ ਰਿਪੋਰਟਰ ਹਮਾਰੇ ਸਾਥ ਮੌਜੂਦ ਹੈ। ਅਫਜ਼ਲ ਕਿਆ ਮਾਮਲਾ ਹੈ ਇਹ ਕਿ ਸਰੇਆਮ ਫਾਇਰਿੰਗ ਵੀ ਹੋ ਰਹੀ ਹੈ, ਥਾਣੇ ਕੋ ਖਬਰ ਨਹੀਂ, ਕਿਤਨੀ ਦੂਰ ਥਾਣਾ ਯਹਾਂ ਸੇ? ਇਹ ਸਰ ਚੰਦ ਹੀ ਕਦਮ ਕੇ ਫਾਸਲੇ ਪੇ ਇਹ ਥਾਣਾ ਰਾਏਵਿੰਡ ਸਿਟੀ ਰਾਏਵਿੰਡ ਕਾ ਥਾਣਾ ਹੈ, ਤੋ ਇਹ ਜੋ ਮੁਲਜ਼ਮਾਨ ਹੈ ਜਿਨ੍ਹਾਂ ਨੇ ਫਾਇਰਿੰਗ ਕੀ ਹੈ, ਇਨਕਾ ਕੋਈ ਕ੍ਰਿਮੀਨਲ ਰਿਕਾਰਡ ਵੀ ਪਹਿਲੇ ਸੇ ਮੌਜੂਦ ਹੈ। ਬਤਾਇਆ ਜਾ ਰਿਹਾ ਤਾ ਕਿ ਜੀ ਇਹ ਪੂਰੇ ਮੁਹੱਲੇ ਮੇਂ ਇੱਕ ਦਹਿਸ਼ਤ ਕੀ ਅਲਾਮਤ ਹੈ, ਜਬ ਇਹ ਲੋਕ ਆਏ ਹੈ, ਮਾਮੂਲੀ ਸਾ ਇੱਕ ਝਗੜਾ ਥਾ ਜੋ ਇਨਕੇ ਦੇਵਰ ਕੇ ਸਾਥ, ਜੋ ਜਿਸਕਾ ਮਰਡਰ ਹੋਇਆ ਵੋ ਉਸਕਾ ਦੇਵਰ ਕੇ ਸਾਥ ਇਨਕਾ ਮਾਮੂਲੀ ਸਾ ਇੱਕ ਝਗੜਾ ਹੋਇਆ ਥਾ, ਜੋ ਮੁਰਗੀਓਂ ਕੀ ਸਪਲਾਈ ਹੈ ਵੋ ਕਾਮ ਇਹ ਕਰਤੇ ਥੇ, ਲੋਡਿੰਗ ਕਾ ਇਹ ਕਾਮ ਕਰਤੇ ਥੇ, ਉਸਕੀ ਬੇਸ ਪੇ ਝਗੜਾ ਹੋਇਆ, ਝਗੜੇ ਕੇ ਬਿਨਾ ਪੇ ਵੋ ਗਲੀ ਮੇਂ ਆਏ, ਪੂਰੀ ਗਲੀ ਮੇਂ, ਔਰ ਪੂਰੇ ਵਾਲੇ ਮੁਹੱਲਾ ਨੇ ਇਹ ਦਿਨ ਕੇ ਟਾਈਮ ਦੇਖਾ ਕਿ ਵੋ ਫਾਇਰਿੰਗ ਕਰਤੇ ਹੋਏ ਆਏ, ਔਰ ਫਾਇਰਿੰਗ ਕੇ ਨਤੀਜੇ ਮੇਂ ਇਨਕੀ ਭਾਬੀ ਜੋ ਹੈ ਵੋ ਜਾਂ ਬਾਕ ਹੋ ਗਈ। ਠੀਕ ਹੈ, ਇਹ ਹੈ ਪਾਕਿਸਤਾਨ ਕੀ ਸੋਸਾਇਟੀ, ਔਰ ਇਹ ਹੈ ਲਾਹੌਰ ਸ਼ਹਿਰ ਕਾ ਇਲਾਕਾ ਰਾਏਵੰਡ, ਔਰ ਇਸੇ ਮੁਤਸਲ ਜਿਤਨੀ ਆਬਾਦੀਆਂ ਵਹਾਂ ਪਰ ਵੀ ਇਸ ਕਿਸਮ ਕੀ ਚੀਜ਼ੇ ਬਹੁਤ ਹੈ, ਔਰ ਕਿਹਾ ਜਾਤਾ ਹੈ ਕਿ ਦੰਦਨਾਤੇ ਫਿਰ ਰਹੇ ਲੋਕ ਫਾਇਰਿੰਗ ਕਰਤੇ ਹੈ, ਔਰ ਇਹ ਵਾਕਿਆ ਦਿਨ ਮੇਂ ਯਾਨੀ ਸ਼ਾਮ 5 ਵਜੇ ਜਬ ਸੂਰਜ ਕੀ ਰੋਸ਼ਨੀ ਮੁਕੰਮਲ ਤੌਰ ਪਰ ਗਾਇਬ ਨਹੀਂ ਹੋਤੀ, ਸੂਰਜ ਵੀ ਨਹੀਂ ਮੁਕੰਮਲ ਤੌਰ ਪਰ ਢਲਤਾ, ਉਸ ਵਕਤ ਆ ਕੇ ਇਹ ਵਾਕਿਆ ਘਰ ਮੇਂ ਆ ਕੇ ਜੋ ਹੈ ਵੋ ਫਾਇਰ ਕਰਕੇ ਗਏ, ਔਰ ਜਿਨ੍ਹਾਂ ਫਾਇਰਿੰਗ ਕੀ ਉਨਕੇ ਪਾਸ ਅਸਲਾ ਵੀ ਹੈ, ਜੈਸੇ ਬਤਾਇਆ ਕਿ ਸੋਸ਼ਲ ਮੀਡੀਆ ਪੇ ਆਪ ਦੇਖ ਸਕਤੇ ਹੈ ਕਿ ਅਸਲੇ ਕੀ ਨੁਮਾਇਸ਼ ਜੋ ਹੈ ਵੋ ਉਨ੍ਹੋਂ ਨੇ ਕੀ ਹੋਈ ਹੈ, ਔਰ ਉਨਕੇ ਪਾਸ ਹਰ ਕਿਸਮ ਕਾ ਹਥਿਆਰ ਮੌਜੂਦ ਹੈ।
और कुछ ही कदम के फासले पर थाना रायवंड है। इस तरह के वाकयात को रोकने के लिए पुलिस का प्रॉपर गश्त होना बहुत जरूरी है और पुलिस का खौफ ऐसे क्रिमिनल लोगों पर होना चाहिए। कानून का दबदबा जब होगा तो इस किस्म के वाकयात हरगिज नहीं होंगे। बहरहाल ये फैमिली अभी भी इंसाफ की मुंतजर है। 3 मासूम छोटी बच्चियां अपनी वालदा से महरूम हो चुकी हैं और उनका क्या होगा, उनका फ्यूचर क्या होगा, और उनको ये भी नहीं पता कि उनके साथ कितनी बड़ी ज्यादती की गई है। प्रोग्राम जुर्म अंजाम की पूरी टीम के साथ अपने मेजबान तारिक हफीज को इजाजत दीजिए। अल्लाह ने के बाद।